ਭਾਰੀ ਬਾਰਿਸ਼ ਤੋਂ ਬਾਅਦ ਲਗਾਤਾਰ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਜਿੱਥੇ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ, ਉੱਥੇ ਹੀ ਔਰੰਗਾ ਨਦੀ ਵੀ ਹੁਣ ਉਫਾਨ ਦੇ ਉੱਤੇ ਹੈ ਅਤੇ ਇਸ ਦੇ ਉਫਾਨ ਦੇ ਉੱਤੇ ਹੋਣ ਦੇ ਨਾਲ ਜੋ ਸ਼ਹਿਰ ਦੇ ਕਈ ਇਲਾਕੇ ਨੇ ਉਹ ਪਾਣੀ ਦੀ ਮਾਰ ਹੇਠ ਆ ਗਏ ਨੇ। ਦੱਸ ਦਈਏ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਵੜਿਆ ਅਤੇ ਇਸ ਦੇ ਨਾਲ ਹੀ ਜੋ ਹੇਠਲੇ ਇਲਾਕੇ ਨੇ ਉਹਨਾਂ ਦੀਆਂ ਘਰ ਦੀਆਂ ਛੱਤਾਂ ਨੂੰ ਪਾਣੀ ਟੱਚ ਕਰ ਗਿਆ ਅਤੇ ਇਸੀ ਵਿਚਕਾਰ ਜੋ ਰੈਸਕਿਊ ਓਪਰੇਸ਼ਨ ਚਲਾਇਆ ਗਿਆ ਅਤੇ NDRF ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਗੁਜਰਾਤ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਭਾਰੀ ਬਾਰਿਸ਼ ਦਾ ਕਹਿਰ ਲਗਾਤਾਰ ਜਾਰੀ ਹੈ, ਜਿੱਥੇ ਡੈਮ ਓਵਰਫਲੋ ਹੋ ਕੇ ਵਗ ਰਹੇ ਨੇ, ਉੱਥੇ ਹੀ ਔਰੰਗਾ ਨਦੀ ਵੀ ਹੁਣ ਉਫਾਨ ਦੇ ਉੱਤੇ ਆ ਗਈ ਹੈ। ਹਾਲਾਂਕਿ ਜੋ ਔਰੰਗਾ ਨਦੀ ਹੈ ਉਹ ਬਿਲਕੁਲ ਗੁਜਰਾਤ ਦੇ ਵਿਚਕਾਰ ਤੋਂ ਨਿਕਲਦੀ ਹੈ ਅਤੇ ਇਸਦਾ ਉਫਾਨ 'ਤੇ ਆਉਣਾ ਮਤਲਬ ਕਿ ਕਈ ਸ਼ਹਿਰਾਂ ਦੇ ਵਿੱਚ ਪਾਣੀ ਦੇ ਵਿੱਚ ਵੜ ਜਾਣਾ ਹੈ। ਤਾਂ ਦੱਸ ਦਈਏ ਕਿ ਬਿਲਕੁਲ ਉਸੇ ਤਰੀਕੇ ਦੇ ਨਾਲ ਸਥਿਤੀ ਹੋਈ ਪਈ ਹੈ, ਹੇਠਲੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਨੇ ਅਤੇ ਇਸੀ ਦੇ ਵਿਚਕਾਰ ਜੋ ਘਰਾਂ ਦੇ ਵਿੱਚ ਗੋਡੇ ਗੋਡੇ ਤੱਕ ਪਾਣੀ ਵੜਿਆ, ਲੋਕ ਜੋ ਨੇ ਉਹ ਘਰਾਂ ਦੀਆਂ ਦੂਸਰੀ ਮੰਜ਼ਿਲ ਦੇ ਉੱਤੇ ਜਾ ਕੇ ਰਹਿਣ ਨੂੰ ਮਜਬੂਰ ਨੇ, ਕੰਮ ਕਾਰ ਸਾਰੇ ਬੰਦ ਪਏ ਨੇ ਅਤੇ ਇਸ ਦੇ ਨਾਲ ਹੀ ਜੋ ਟ੍ਰੇਨਾਂ ਨੇ ਕਈ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਵਾਰ ਗੁਜਰਾਤ ਦੇ ਵਿੱਚ ਲਗਾਤਾਰ ਬਾਰਿਸ਼ ਨੇ ਤਬਾਹੀ ਮਚਾਈ ਹੈ ਅਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਗੁਜਰਾਤ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਹੈ ਅਤੇ ਲੋਕਾਂ ਨੂੰ ਕਿਤੇ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਆਲਮ ਇਹ ਹੈ ਕਿ ਪ੍ਰਸ਼ਾਸਨ ਨੂੰ ਰੈਸਕਿਊ ਓਪਰੇਸ਼ਨ ਚਲਾਉਣਾ ਪਿਆ, ਜੋ ਹੜ੍ਹ ਦੇ ਮਾਰ ਹੇਠ ਇਲਾਕੇ ਨੇ ਉਸਦੇ ਵਿੱਚੋਂ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ ਹੈ। ਭਾਰੀ ਬਾਰਿਸ਼ ਤੋਂ ਬਾਅਦ ਲਗਾਤਾਰ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਜਿੱਥੇ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ, ਉੱਥੇ ਹੀ ਔਰੰਗਾ ਨਦੀ ਵੀ ਹੁਣ ਉਫਾਨ ਦੇ ਉੱਤੇ ਹੈ ਅਤੇ ਇਸ ਦੇ ਉਫਾਨ ਦੇ ਉੱਤੇ ਹੋਣ ਦੇ ਨਾਲ ਜੋ ਸ਼ਹਿਰ ਦੇ ਕਈ ਇਲਾਕੇ ਨੇ ਉਹ ਪਾਣੀ ਦੀ ਮਾਰ ਹੇਠ ਆ ਗਏ ਨੇ। ਦੱਸ ਦਈਏ ਕਿ ਲੋਕਾਂ ਦੇ ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਵੜਿਆ ਅਤੇ ਇਸ ਦੇ ਨਾਲ ਹੀ ਜੋ ਹੇਠਲੇ ਇਲਾਕੇ ਨੇ ਉਹਨਾਂ ਦੀਆਂ ਘਰ ਦੀਆਂ ਛੱਤਾਂ ਨੂੰ ਪਾਣੀ ਟੱਚ ਕਰ ਗਿਆ ਅਤੇ ਇਸੀ ਵਿਚਕਾਰ ਜੋ ਰੈਸਕਿਊ ਓਪਰੇਸ਼ਨ ਚਲਾਇਆ ਗਿਆ ਅਤੇ NDRF ਦੇ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਗੁਜਰਾਤ ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਭਾਰੀ ਬਾਰਿਸ਼ ਦਾ ਕਹਿਰ ਲਗਾਤਾਰ ਜਾਰੀ ਹੈ, ਜਿੱਥੇ ਡੈਮ ਓਵਰਫਲੋ ਹੋ ਕੇ ਵਗ ਰਹੇ ਨੇ, ਉੱਥੇ ਹੀ ਔਰੰਗਾ ਨਦੀ ਵੀ ਹੁਣ ਉਫਾਨ ਦੇ ਉੱਤੇ ਆ ਗਈ ਹੈ। ਹਾਲਾਂਕਿ ਜੋ ਔਰੰਗਾ ਨਦੀ ਹੈ ਉਹ ਬਿਲਕੁਲ ਗੁਜਰਾਤ ਦੇ ਵਿਚਕਾਰ ਤੋਂ ਨਿਕਲਦੀ ਹੈ ਅਤੇ ਇਸਦਾ ਉਫਾਨ 'ਤੇ ਆਉਣਾ ਮਤਲਬ ਕਿ ਕਈ ਸ਼ਹਿਰਾਂ ਦੇ ਵਿੱਚ ਪਾਣੀ ਦੇ ਵਿੱਚ ਵੜ ਜਾਣਾ ਹੈ। ਤਾਂ ਦੱਸ ਦਈਏ ਕਿ ਬਿਲਕੁਲ ਉਸੇ ਤਰੀਕੇ ਦੇ ਨਾਲ ਸਥਿਤੀ ਹੋਈ ਪਈ ਹੈ, ਹੇਠਲੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਨੇ ਅਤੇ ਇਸੀ ਦੇ ਵਿਚਕਾਰ ਜੋ ਘਰਾਂ ਦੇ ਵਿੱਚ ਗੋਡੇ ਗੋਡੇ ਤੱਕ ਪਾਣੀ ਵੜਿਆ, ਲੋਕ ਜੋ ਨੇ ਉਹ ਘਰਾਂ ਦੀਆਂ ਦੂਸਰੀ ਮੰਜ਼ਿਲ ਦੇ ਉੱਤੇ ਜਾ ਕੇ ਰਹਿਣ ਨੂੰ ਮਜਬੂਰ ਨੇ, ਕੰਮ ਕਾਰ ਸਾਰੇ ਬੰਦ ਪਏ ਨੇ ਅਤੇ ਇਸ ਦੇ ਨਾਲ ਹੀ ਜੋ ਟ੍ਰੇਨਾਂ ਨੇ ਕਈ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਵਾਰ ਗੁਜਰਾਤ ਦੇ ਵਿੱਚ ਲਗਾਤਾਰ ਬਾਰਿਸ਼ ਨੇ ਤਬਾਹੀ ਮਚਾਈ ਹੈ ਅਤੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਗੁਜਰਾਤ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਹੈ ਅਤੇ ਲੋਕਾਂ ਨੂੰ ਕਿਤੇ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਆਲਮ ਇਹ ਹੈ ਕਿ ਪ੍ਰਸ਼ਾਸਨ ਨੂੰ ਰੈਸਕਿਊ ਓਪਰੇਸ਼ਨ ਚਲਾਉਣਾ ਪਿਆ, ਜੋ ਹੜ੍ਹ ਦੇ ਮਾਰ ਹੇਠ ਇਲਾਕੇ ਨੇ ਉਸਦੇ ਵਿੱਚੋਂ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਜਾ ਰਿਹਾ ਹੈ।